ਪਿੰਡ ਮਹਾਨ ਖਿਡਾਰੀ ਭਜੀ ਉਹਨਾਂ ਦਾ ਪਿੰਡ ਜੱਫੇ ਤੇ ਜੱਫਾ ਠਾ ਜੱਫਾ ਜੱਫੇ ਤੇ ਜੱਫਾ ਠਾ ਜੱਫਾ ਉਧਰ ਜੱਫਾ ਇਧਰ ਕੋਸ਼ਿਸ਼ ਉਹ ਦੇਖਦੇ ਆਂ ਵੀ ਅੱਜ ਸਮੇਂ ਬੁਲਟ ਦੀ ਕਬੱਡੀ ਤੇ ਉਹ ਕੈਸੀ ਕਬੱਡੀ ਕਲੱਬ ਦੀ ਟੀਮ ਦੀ ਤਰਫੋਂ ਜੱਫਾ ਲੱਗ ਪਾਊ ਕਿ ਨਹੀਂ ਹਲੇ ਤਾਂ ਮੁੰਡਾ ਹੱਥੋਂ ਤੇ ਨੰਬਰ ਕਹਿੰਦਾ ਬਰਸਾਲਪੁਰੀਆ ਅਮਰਤ ਨੇ ਆਪਣੀ ਟੀਮ ਦੇ ਹਿੱਸੇ ਵਿੱਚ ਜੋੜ ਦਿੱਤਾ। ਦਰਸ਼ਕ ਵੀਰੋ ਮੈਚ ਦਾ ਨਜ਼ਾਰਾ ਵੱਜ ਰਿਹਾ ਤੇ ਤਾੜੀਆਂ ਮਾਰ ਦਈਏ ਜ਼ੋਰ